ਗੱਲ ਕਰਾਂਗੇ NDP ਆਗੂ ਜਗਮੀਤ ਸਿੰਘ ਹੁਣਾਂ ਦੀ। ਕਈ ਬੰਦਿਆਂ ਦੀ ਕਿਸਮਤ ਹੁੰਦੀ ਹੈ ਕਿ ਜਿਹੜੀ ਕਿਸਮਤ ਉਹਨਾਂ ਦਾ ਬਹੁਤ ਸਾਥ ਦਿੰਦੀ ਹੈ। ਇਸ ਮਾਮਲੇ ਦੇ ਵਿੱਚ ਜਗਮੀਤ ਸਿੰਘ ਉਹਨਾਂ ਦਾ ਨਾਂ ਆਪਾਂ ਲੈ ਸਕਦੇ ਹਾਂ। ਹੁਣ ਇਸ ਵੇਲੇ ਜਦੋਂ ਕਿ ਕੈਨੇਡਾ ਦੇ ਵਿੱਚ ਚਰਚਾ ਚੱਲ ਰਹੀ ਹੈ ਕਿ ਦੁਬਾਰਾ ਚੋਣਾਂ ਜਿਹੜੀਆਂ ਆ ਹੋ ਸਕਦੀਆਂ ਆ, ਮਿਡ ਟਰਮ ਇਲੈਕਸ਼ਨ ਹੋ ਸਕਦੀ ਹੈ, ਜਿਹੜੀ ਮਨੋਰਟੀ ਗਵਰਨਮੈਂਟ ਜਿਹੜੀ ਚੱਲ ਰਹੀ ਹੈ ਇਸ ਵੇਲੇ ਲਿਬਰਲ ਪਾਰਟੀ ਦੀ ਜਸਟਿਨ ਟਰੂਡੋ ਹੋਣਾਂ ਦੀ, ਵੀ ਉਹ ਖੁਦ ਹੀ ਉਹ ਸਰਕਾਰ ਜਿਹੜੀ ਹੈ ਤੋੜ ਕੇ ਦੁਬਾਰਾ ਚੋਣਾਂ ਕਰਾ ਸਕਦੇ ਆ। ਕਿਉਂਕਿ ਲਿਬਰਲ ਪਾਰਟੀ ਨੂੰ ਇਸ ਵੇਲੇ ਇਹ ਲੱਗਦਾ ਕਿ ਉਹਨਾਂ ਦੇ ਨੰਬਰਸ ਬਹੁਤ ਵਧੀਆ ਆ, ਜਿਹੜੇ ਉਹਨਾਂ ਨੇ ਕੰਮ ਕੀਤੇ ਆ ਕਰੋਨਾ ਕਾਲ ਦੇ ਦੌਰਾਨ, ਉਹਨਾਂ ਦੇ ਕਰਕੇ ਲੋਕਾਂ ਉੱਤੇ ਪ੍ਰਭਾਵ ਬਹੁਤ ਵਧੀਆ ਬਣਿਆ ਹੋਇਆ। ਜੇ ਹੁਣ ਚੋਣਾਂ ਜਿਹੜੀਆਂ ਕਰਵਾ ਲਈਆਂ ਜਾਣ ਤਾਂ ਉਹਦੇ ਨਾਲ ਜਿਹੜਾ ਆ ਉਹ ਮਨੋਰਟੀ ਦੀ ਥਾਂ ਮੈਜੋਰਟੀ ਦੇ ਵਿੱਚ ਆ ਸਕਦੇ ਆ। ਕੁਝ ਸੂਬਿਆਂ ਦੇ ਵਿੱਚ PC ਸਮਿਤ ਜਿਹਾ ਜਿਹੜਾ ਆ ਹੋਇਆ ਆ ਅਤੇ ਉੱਥੇ ਇਹ ਸਫਲਤਾ ਮਿਲੀ ਆ ਅਤੇ ਲੋਕਾਂ ਨੇ ਵੀ ਕੋਈ ਬਹੁਤਾ ਬੁਰਾ ਜਿਹੜਾ ਆ ਨਹੀਂ ਮਨਾਇਆ। ਇਸ ਗੱਲ ਨੂੰ ਲੈ ਕੇ ਹੁਣ ਕੈਨੇਡਾ ਦੇ ਵਿੱਚ ਕਿਆ ਸਰਾਈਆਂ ਚੱਲ ਰਹੀਆਂ ਆ ਕਿ ਚੋਣਾਂ ਜਿਹੜੀਆਂ ਕਿਸੇ ਵੇਲੇ ਵੀ ਹੋ ਸਕਦੀਆਂ ਆ। ਹੁਣ ਜਿੱਥੇ ਚੋਣਾਂ ਦੀ ਗੱਲ ਆਉਂਦੀ ਹੈ ਤਾਂ ਕੈਨੇਡਾ ਦੇ ਜਿਹੜੀਆਂ ਪ੍ਰਮੁੱਖ 3 ਪਾਰਟੀਆਂ ਆ ਉਹਨਾਂ ਦੇ ਵਿੱਚ ਲਿਬਰਲ ਪਾਰਟੀ, ਕੰਜ਼ਰਵੇਟਿਵ ਪਾਰਟੀ ਅਤੇ NDP ਜਿਹੜੀ ਆ ਨਿਊ ਡੈਮੋਕ੍ਰੈਟਿਕ ਪਾਰਟੀ, ਇਹ ਆਉਂਦੀਆਂ। ਇਸ ਤੋਂ ਇਲਾਵਾ ਗ੍ਰੀਨ ਪਾਰਟੀ ਵੀ ਆ, ਬਲੌਕ ਬਿਕਵਾ ਵੀ ਹੈ, ਪਰ ਉਹਨਾਂ ਦਾ ਜ਼ਿਕਰ ਜਿਹੜਾ ਇੰਨਾ ਜ਼ਿਆਦਾ ਨਹੀਂ ਹੁੰਦਾ। ਪਰ ਇਹਦੀਆਂ 3 ਪਾਰਟੀਆਂ ਦੇ ਵਿਚਾਲੇ ਮੇਨ ਜਿਹੜੀ ਗੱਲ ਹੁੰਦੀ ਆ, ਇਹਨਾਂ 3 ਦੇ ਵਿੱਚੋਂ ਵੀ 2 ਦੇ ਵਿੱਚ ਹੀ ਅਕਸਰ ਜਿਹੜਾ ਮੁਕਾਬਲਾ ਵੱਡਾ ਹੁੰਦਾ। ਲਿਬਰਲ ਪਾਰਟੀ ਅਤੇ ਕੰਜ਼ਰਵੇਟਿਵ ਪਾਰਟੀ ਵਾਲੇ ਕਦੀ ਉਹ ਸਰਕਾਰ ਬਣਾ ਲੈਂਦੇ ਆ, ਕਦੀ ਉਹ ਬਣਾ ਲੈਂਦੇ ਆ। NDP ਜਿਹੜੀ ਆ ਉਹਨਾਂ ਦੇ ਹੱਥ ਕਈ ਵਾਰੀ ਸੱਤਾ ਦਾ ਤਵਾਜ਼ਨ ਆ ਜਾਂਦਾ ਆ, ਕਈ ਵਾਰੀ ਉਹ 3 ਨੰਬਰ ਦੇ ਉੱਤੇ ਹੀ ਰਹਿ ਜਾਂਦੇ ਆ। ਪਰ ਹੁਣ ਜਦੋਂ ਜਿਹੜਾ ਸਰਵੇਖਣ ਆ ਰਹੇ ਆ ਉਹਨਾਂ ਦੇ ਵਿੱਚ ਇਹ ਪਹਿਲੀ ਵਾਰੀ ਹੋਇਆ ਕਿ ਪ੍ਰਧਾਨ ਮੰਤਰੀ ਬਣਨ ਦੇ ਵਾਸਤੇ ਜਿਹੜਾ ਆ NDP ਦੇ ਆਗੂ ਜਿਹੜੇ ਆ ਉਹਨੂੰ ਲੋਕ ਬੜਾ ਪਸੰਦ ਕਰ ਰਹੇ ਆ। ਇਹ ਸਰਵੇਖਣ ਜਿਹੜਾ ਕਿ ਲੈਗਰਨ ਦਾ ਐਸੋਸੀਏਸ਼ਨ ਫੋਰ ਕੈਨੇਡੀਅਨ ਸਟੱਡੀਜ਼ ਵੱਲੋਂ ਕਰਵਾਇਆ ਗਿਆ, ਇਹ 16 ਜੁਲਾਈ ਤੋਂ ਲੈ ਕੇ 18 ਜੁਲਾਈ ਤੱਕ ਕਰਵਾਇਆ ਗਿਆ, ਜਿਹਦੇ ਵਿੱਚ ਤਕਰੀਬਨ 2069 ਲੋਕਾਂ ਨੂੰ ਸ਼ਾਮਿਲ ਕੀਤਾ ਗਿਆ। ਇਹਦੇ ਵਿੱਚ ਜਿਹੜੇ ਅੰਕੜੇ ਸਾਹਮਣੇ ਆਏ ਉਹਨਾਂ ਵਿੱਚ ਇਹ ਕਿਹਾ ਗਿਆ ਕਿ ਅਸੀਂ 25% ਜਿਹੜੇ ਸਰਵੇਖਣ ਕਰਤਾ ਲੋਕ ਨੇ ਉਹ ਕਹਿੰਦੇ ਵੀ ਅਸੀਂ ਜਸਟਿਨ ਟਰੂਡੋ ਨੂੰ ਹੀ ਆਪਣਾ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੇ ਹਾਂ, ਜਦੋਂ ਕਿ ਜਿਹੜੇ 19% ਲੋਕ ਇਹੋ ਜਿਹੇ ਆ ਜਿਹੜੇ ਕਹਿੰਦੇ ਵੀ ਅਸੀਂ ਜਗਮੀਤ ਸਿੰਘ ਨੂੰ ਆਪਣਾ ਪ੍ਰਧਾਨ ਮੰਤਰੀ ਬਣਿਆ ਦੇਖਣਾ ਚਾਹੁੰਦੇ ਹਾਂ। ਹਾਲਾਂਕਿ ਕੰਜ਼ਰਵੇਟਿਵ ਆਗੂ 2 ਨੰਬਰ 'ਤੇ ਹੋਣੇ ਚਾਹੀਦੇ ਸੀ, ਪਰ ਕਿਉਂਕਿ ਐਰਰ ਨੋ ਟੂਲ ਜਿਹੜੇ ਆਪਣੇ ਕਾਰਜਕਾਲ ਦੌਰਾਨ ਹਜੇ ਤੱਕ ਕੋਈ ਕ੍ਰਿਸ਼ਮਾ ਹੀ ਨਹੀਂ ਦਿਖਾ ਸਕੇ, ਉਹਨਾਂ ਦੀ ਅਪਰੋਚ ਜਿਹੜੀ ਆ ਉਹ ਕੈਨੇਡੀਅਨ ਲੋਕਾਂ ਤੱਕ ਇੰਨੀ ਹੋਈ ਨਹੀਂ ਸਕੀ, ਕਰੋਨਾ ਦੇ ਕਰਕੇ ਮੇਲ ਗੇਲ ਨਹੀਂ ਹੋ ਸਕਿਆ, ਕੋਈ ਪ੍ਰੋਗਰਾਮ ਨਹੀਂ ਦੇ ਸਕੇ, ਵਿਰੋਧੀ ਧਿਰ ਦੇ ਵਿੱਚ ਹੁੰਦਿਆਂ ਕੁਛ ਇੰਨਾ ਜ਼ੋਰਦਾਰ ਤਰੀਕੇ ਨਾਲ ਕਰ ਨਹੀਂ ਸਕੇ। ਸੋ 3 ਨੰਬਰ 'ਤੇ ਆਏ ਆ ਟਰੂਡੋ 25%, ਜਗਮੀਤ ਸਿੰਘ 19% ਅਤੇ ਐਰਨ ਓਟੂਲ ਕੰਜ਼ਰਵੇਟਿਵ ਪਾਰਟੀ ਜਿਹੜੇ ਉਹਨਾਂ ਨੂੰ 13% ਲੋਕਾਂ ਨੇ ਸਰਵੇਖਣ ਦੇ ਵਿੱਚ ਕਿਹਾ ਕਿ ਅਸੀਂ ਇਹਨਾਂ ਨੂੰ ਆਪਣਾ ਪ੍ਰਧਾਨ ਮੰਤਰੀ ਬਣਿਆ ਦੇਖਣਾ ਚਾਹੁੰਦੇ ਹਾਂ। ਸੋ ਇਹਦੇ ਵਿੱਚ ਇਹ ਵੀ ਦੇਖਿਆ ਗਿਆ ਕਿ ਜਿਹੜੀ NDP ਦੀ ਹਰਮਨ ਪਿਆਰਤਾ ਆ ਉਹ ਵੀ 3% ਜਿਹੜੀ ਆ ਉਹ ਉੱਪਰ ਗਈ ਆ। ਜੇ ਅੱਜ ਚੋਣਾਂ ਹੋ ਜਾਣ ਤਾਂ ਉਹਦੇ 'ਚ ਦੱਸਿਆ ਗਿਆ ਆ ਕਿ 34% ਲੋਕ ਜਿਹੜੇ ਆ ਉਹ ਲਿਬਰਲ ਪਾਰਟੀ ਨੂੰ ਵੋਟਾਂ ਪਾਉਣ ਲਈ ਤਿਆਰ ਆ। ਇਸ ਦੇ ਨਾਲ ਹੀ 29% ਲੋਕ ਅਜਿਹੇ ਨੇ ਜਿਹੜੇ ਕਿ ਕੰਜ਼ਰਵੇਟਿਵ ਪਾਰਟੀ ਨੂੰ ਵੋਟਾਂ ਪਾਉਣ ਲਈ ਤਿਆਰ ਆ। NDP ਜਿਹੜੀ ਆ ਉਹ 22% ਦੇ ਉੱਤੇ ਪਹੁੰਚ ਗਈ ਆ। ਹੁਣ ਇਹ ਜਿਹੜਾ ਸਰਵੇਖਣ ਆ ਇਹਨਾਂ ਦੇ ਉੱਤੇ ਕਿੰਨਾ ਕੁ ਯਕੀਨ ਕੀਤਾ ਜਾ ਸਕਦਾ ਜਾਂ ਨਹੀਂ, ਇਹ ਤਾਂ ਬਾਅਦ ਦੀਆਂ ਗੱਲਾਂ ਆ, ਪਰ ਫਿਰ ਵੀ ਇੱਥੇ ਹੁੰਦਾ ਆ ਲੋਕਾਂ ਦੇ ਵਿੱਚ ਸਰਵੇਖਣਾਂ ਦੇ ਨਾਲ ਲੋਕਾਂ ਦੇ ਜਿਹੜੇ ਆ ਮਨ ਬਣਦੇ ਆ ਟੁੱਟਦੇ ਆ। ਅਤੇ ਹੁਣ ਜਦੋਂ ਇਹ ਗੱਲਬਾਤ ਆ ਰਹੀ ਆ ਤਾਂ ਜੇ NDP ਸਟਰੋਂਗ ਹੁੰਦੀ ਆ, NDP ਜਿਹੜੀ ਆ ਉਹਨਾਂ ਦੇ ਲੀਡਰ ਸਟਰੋਂਗ ਹੁੰਦੇ ਆ ਤਾਂ ਇਹਦਾ ਕੋਈ ਲਿਬਰਲ ਪਾਰਟੀ ਨੂੰ ਫਾਇਦਾ ਨਹੀਂ ਹੁੰਦਾ, ਇਹਦਾ ਨੁਕਸਾਨ ਹੁੰਦਾ ਆ। ਕਿਉਂਕਿ NDP ਅਤੇ ਲਿਬਰਲ ਪਾਰਟੀ ਦੀ ਜਿਹੜੀ ਸੋਚ ਆ, ਨੀਤੀਆਂ ਆ, ਉਹ ਉਹਨਾਂ ਦੇ ਵਿੱਚ ਬਹੁਤਾ ਕੋਈ ਫਰਕ ਨਹੀਂ ਹੈਗਾ। ਇਹ ਦੋਨੀਆਂ ਜਿਹੜੀਆਂ ਆ ਲੋਕ ਪੱਖੀ ਜਿਹੜਾ ਆ ਲਿਬਰਲ ਝੁਕਾਅ ਰੱਖਦੀਆਂ, ਜਦੋਂ ਕਿ ਦੂਜੇ ਪਾਸੇ ਕੰਜ਼ਰਵੇਟਿਵ ਪਾਰਟੀ ਜਿਹੜੀ ਆ ਉਹ ਕੰਜ਼ਰਵੇਟਿਵ ਸੋਚ ਵਾਲੀ, ਟੋਰੀ ਸੋਚ ਵਾਲੇ ਲੋਕ ਜਿਹੜੇ ਆ ਉਹ ਟੋਟਲੀ ਹੋਰ ਤਰ੍ਹਾਂ ਸੋਚਦੇ ਆ। ਸੋ ਜੇ NDP ਪਾਰਟੀ ਜਿਹੜੀ ਆ ਉਹ ਸਟਰੋਂਗ ਹੁੰਦੀ ਆ ਉਹਦਾ ਕੋਈ ਲਿਬਰਲ ਨੂੰ ਫਾਇਦਾ ਨਹੀਂ ਹੁੰਦਾ, ਉਹਦਾ ਨੁਕਸਾਨ ਹੁੰਦਾ ਆ, ਉਹਦੇ ਨਾਲ ਜਿਹੜੀਆਂ ਵੋਟਾਂ ਵੰਡੀਆਂ ਜਾ ਸਕਦੀਆਂ ਆ। ਪਰ ਜੇ ਲਿਬਰਲ ਸਮਰਥਕਾਂ ਦੇ ਨਾਲ ਮਾਹਰਾਂ ਦੇ ਨਾਲ ਗੱਲ ਕਰੀਏ ਉਹ ਕਹਿੰਦੇ ਵੀ ਸਾਨੂੰ ਕੋਈ ਡਰ ਵਾਲੀ ਜਿਹੜੀ ਇਹ ਗੱਲ ਹੈ ਨਹੀਂ ਗੀ, ਕਿਉਂਕਿ ਟਰੂਡੋ ਸਾਹਿਬ ਨੇ ਆਪਣੇ ਕਾਰਜਕਾਲ ਦੇ ਵਿੱਚ ਕਰੋਨਾ ਦੇ ਦੌਰਾਨ ਕੰਮੇ ਇੰਨੇ ਵਧੀਆ ਕਰ ਦਿੱਤੇ ਆ ਕਿ ਲੋਕ ਆਸ਼ਾਸ਼ ਕਰ ਰਹੇ ਆ, ਘਰ ਘਰ ਜਿਹੜਾ ਸਰਵ ਦੇ ਨਾਲ ਪੈਸੇ ਮਿਲੇ ਆ। ਜਿਹੜੇ ਲੋਕ $500 ਮਹੀਨੇ ਦਾ ਕਮਾਉਂਦੇ ਸੀਗੇ ਉਹਨਾਂ ਨੂੰ ਵੀ $2,000 ਮਹੀਨੇ ਦਾ ਮਿਲਦਾ ਰਿਹਾ। ਬਿਜ਼ਨਸ ਕਮਿਊਨਿਟੀ ਨੂੰ ਵੇਜ ਸਬਸਿਡੀਜ਼ ਮਿਲਦੀਆਂ ਰਹੀਆਂ ਆ। ਇਹਦੇ ਨਾਲ ਜਿਹੜਾ ਆ ਇੱਕ ਗ੍ਰਾਂਟ ਜਿਹੜੀ ਪਹਿਲਾਂ $40,000 ਦੀ ਦਿੱਤੀ ਗਈ ਕੰਪਨੀਆਂ ਨੂੰ, ਫਿਰ ਉਦੋਂ ਬਾਅਦ $20,000 ਦੀ ਦਿੱਤੀ ਗਈ ਆ, ਜਿਨ੍ਹਾਂ ਦੇ ਵਿੱਚੋਂ 20,000 ਇਹ ਮੋੜਨਾ ਪੈਣਾ, 40,000 ਜਿਹੜਾ ਆ ਬਹੁਤ ਹੀ ਘੱਟ ਵਿਆਜ ਦਰਾਂ ਦੇ ਉੱਤੇ ਹੌਲੀ ਹੌਲੀ ਕਰਕੇ ਵਾਪਸ ਮੋੜਿਆ ਜਾ ਸਕਦਾ ਆ। ਅਤੇ ਇਹਦੇ ਨਾਲ ਇਮੀਗ੍ਰੇਸ਼ਨ ਦੀਆਂ ਗੱਲਾਂ ਬਾਤਾਂ, ਉਹ ਕਹਿੰਦੇ ਬਹੁਤ ਕੁਛ ਇੱਦਾਂ ਦਾ ਆ ਜਿਹਦੇ ਨਾਲ ਜਿਹੜਾ ਆ ਲਿਬਰਲ ਪਾਰਟੀ ਦੀ ਹਾਲਤ ਜਿਹੜੀ ਆ ਬਹੁਤ ਮਜ਼ਬੂਤ ਆ। ਅਤੇ ਇਹਦੇ ਵਿੱਚ ਕੋਈ ਦੋ ਰਾਵਾਂ ਵੀ ਨਹੀਂ ਹੈਗੀਆਂ, ਵਾਕਿਆ ਲਿਬਰਲ ਪਾਰਟੀ ਦੀ ਜਿਹੜੀ ਹਾਲਤ ਹੈ ਇਸ ਵੇਲੇ ਕਾਫੀ ਮਜ਼ਬੂਤ ਆ। ਪਰ ਇਹ ਬੜਾ ਇੱਕ ਆਪਣੇ ਆਪ ਦੇ ਵਿੱਚ ਹੈਰਾਨੀ ਵਾਲਾ ਸਰਵੇਖਣ ਆ ਕਿ ਜਗਮੀਤ ਸਿੰਘ ਦੀ ਪਾਪੂਲੈਰਿਟੀ ਜਿਹੜੀ ਆ ਉਹ ਕਾਫੀ ਵਧੀ ਆ। ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ, ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।